आज आम आदमी पार्टी के सांसद भगवंत मान राजपुरा के झंडा ग्राउंड में पहुंचे और राजपुरा हलके की जनता से अपने मजाकिया अंदाज में रूबरू हुए। भगवंत मान ने अपने मजाकिया अंदाज में अकाली और कांग्रेस सरकार के कई पोल खोले और लोगों को हंसाते हंसाते संदेश भी दिया कि वो इस बार इन दोनों सरकारों से बचकर रहे। राजपुरा हलके से भगवंत मान का भाषण सुनने हजारों की गिनती में लोग पहुंचे। उन्होंने जनता से कहा कि पंजाब में आम आदमी पार्टी की आई अंधेरी से बादल जैसे कई दरखत गिर जाएंगे और उनकी जगह पंजाब में आशुतोष और अन्नू रंधावा जैसे कई नए गेंदे के पौधे उगेंगे जिससे पंजाब की धरती एक बार फिर खिल उठे। मैं एक गल जरूर कहांगा कि असी लोग किलो टमाटर लेने होंगे है अद्धी रेड़ी छान मारते हैं कि कोई टमाटर गलिया ना आ जाए, पर जो लीडर चुनना होंगे उदो असी अठवीं के दसवीं पास लोगों लीडर चुन लेंगे। वोट पाओ तेरे लई जित रोड़ दिती पर तेरे लई जित रोड़ दिती पर तू ना कदिया पाया वे नहीं निभनी दिलदारा मैं बेनती करूंगा आम आदमी पार्टी के एमएलए कैंडिडेट राजपुरे तो मैं पंजाब की बुलंद आवाज पंजाब की शान भगवंत मान को थोड़े रूबरू कर रहे हैं। ये
ऐतिहासिक
किन्नो बुरा हाल है नाक बना के रखा पे। हाँ हाँ जी मैं जी ये हाल कर बोल कर नाक के नाम से जिंदगी जो रहने कोई फिक्र ही नहीं ना लोग को तो तरकीब होने हली का करे ना मैं ने हम लोग ना लोग तरकीब है थल्ले थल्ले सुखबीर बाल जी हेलीकॉप्टर चो हेलीकॉप्टर दे बेचो गरीब दे चुल्ले दी अग दिसती नहीं ये बुझगी जा मच गई है थल्ले आओ हेलीकॉप्टर चो बेरोजगार जरा सल्फास खा के मर रहा है और मुंह जेरी चाप गाँव दिया है चिट्टे नंग दी वो दिसती नहीं थल्ले आके देखो लोग कर की हाल है थल्ले आओ यो मेरे को एक केस आया एमपी ऑफिस संगरूर खन्ने को खन्ने का केस नाम नहीं मैं लूंगा 2 साल का बच्चा स्मैक किया 2 साल का बच्चा स्मैक फिर ही किन्हें हो गया पता करो बहुत सीरियस केस है कहते नहीं मां का दुख पीता है सो जाता है 18 घंटे सौंदा है फिर उठता है फिर मां का दुख पीता है सो जाता है डॉक्टर ने उसे ब्लड टेस्ट किया तो स्मैक सी कारण वो भी मां स्मैक पी रही थी उन्होंने दुध चो नशा बेबस है वो पहले ही स्मैक ब्लड स्मैक वाला ब्लड लेके गए सारिया नस्ल खत्म करती है इन्होंने यार बोटा पा लूंगे ना मुझे इन बोटा पाई है जे बोटा ही पाई हूं तक खूब करते बोटा पापा कह रहे की जीता इन सारे नस्ल सारे असर जवानी खा गए नौजवानी खा गए दुकानदारी खा गए बुपारी खा गए सब कुछ खा गए सुबह कट्ठे हो बस लोकतंत्र पिछले 2 महीने तो पंजाब बचाने वाले कितने ने दिल्ली बैठे हैं टिकटा बचाऊं तो बैठे हैं सोनिया रुकी तो पैर से बैठे हैं मिर्जा कटी मिर्जा कटी मिर्जा कटी और पंजाब तो फिक्र नहीं है हर कांग्रेस का हर स्थावर टिकटा नहीं है बैठे हैं एक ने 60 लाख नौकरी है जमा में कैप्टन ने हर एक का नौकरी नहीं होगा ना आर्मी में है 60 लाख बोला है 60 लाख नौकरी देना है खास तौर पर ਸਾਡੇ ਘਰ ਦੀ ਕੰਧ ਰੰਗ ਲੈਣੇ ਚਾਹੁੰਦਾ ਹੈ ਪੰਜਾਬ ਡਾਕਟਰ ਦੀ ਸਰਕਾਰ ਦੇ ਹਕਾਂ ਦੇ ਤਾਂ ਪੁੱਛ ਲਓ ਚਾਹੁੰਦੇ ਨੇ ਨਾ ਆਸਰ ਜੀ ਮੈਂ ਤਾਂ ਅਸਾਂ ਪੰਜਾਬ ਦਾ ਬੁੱਲ ਰੋਜ਼ਾਨਾ ਚਾਹੁੰਦਾ ਹੈ ਪੰਜਾਬ ਕੈਪਟਨ ਦੀ ਹਾਰ ਲਗਾਤਾਰ ਤੀਜੀ ਵਾਰ ਇਹ ਪੰਜਾਬ ਦੀ ਜਵਾਨੀ ਦਾ ਵੋਟ ਪੰਜਾਬ ਦੀ ਕਿਸਾਨੀ ਦਾ ਵੋਟ ਤੀਆਂ ਭੈਣਾਂ ਦਾ ਇਹ ਵੋਟ ਸੋਚਦੀਆਂ ਨੇ ਮਜ਼ਾਕ ਬਣਾ ਲਿਆ ਮੁਲਕ ਦਾ ਇਹ ਸਰਕਾਰ ਦੀ ਬੋਲੀ ਬੋਲਦੇ ਆ ਸੱਤਾ ਦੇ ਨਸ਼ੇ ਦੇ ਨੇ ਕੀ ਕੀ ਦੱਸ ਕਹਿੰਦੇ ਮਲੁੱਕੇ ਨੇ ਜਿੱਦਣ ਮੋਦੀ ਸਾਹਿਬ ਆਏ ਸੀ ਉੱਥੇ ਬਠਿੰਡੇ ਇੱਕ ਪੁਲਿਸ ਦਾ ਜਨੂ ਕਹੇ ਦੀ ਘਾਹ ਕੱਟੀ ਕਹਿੰਦੇ ਨੇ ਖਬਰਦਾਰ ਉਹ ਵੀ ਕਹਿੰਦੇ ਚੱਲ ਕਹਿੰਦੇ ਜੀ ਪ੍ਰੋਟੋਕਾਲ ਹੈ ਫਿਰ ਡਿਊਟੀ ਲੱਗੀ ਆ ਇੱਥੇ ਮੰਤਰੀ ਦੇ ਬੰਦੇ ਖੜੀਏ ਸਾਰੇ ਤੁਸੀਂ ਖਿਲਾ ਦਿਓ ਕਹਿੰਦਾ ਪੁੱਤਰ ਕਹਿ ਕੇ ਦਿੰਦਾ ਉਹਨੂੰ ਘਾਹ ਕੱਟੀ
ਜਿਹੜੇ ਕੋਲ ਸਾਰੇ ਆਪਣੀ ਧੀਆਂ ਪੁੱਤ ਨੇ ਆਪਣੀ ਪੁੱਤ ਭਤੀਜੇ ਨੇ ਰਿਸਪੈਕਟ ਕਰੋ ਇਹਨਾਂ ਦੀ ਯਾਰ ਇਹ ਠੰਡੇ ਦੇ ਵਿੱਚ ਨੌਕਰੀ ਕਰ ਰਹੇ ਨੇ ਹਾਂ ਇਹ ਜਦੋਂ ਮੁਰਕੇ ਮੇਰੇ ਸੁੱਤੇ ਪਏ ਹੁੰਦੇ ਨੇ ਹਿੱਟ ਲਾ ਕੇ ਉਦੋਂ ਇਹ ਉਹਨਾਂ ਦੇ ਘਰ ਮੂਹਰੇ ਤੰਬੂ ਚ ਬੈਠੇ ਹੁੰਦੇ ਨੇ ਹਿੱਟਾਂ ਨਾਲ ਬੈਠੇ ਨੇ ਕਿ ਗੋਲੀ ਆਈ ਤਾਂ ਸਾਡੇ ਪਹਿਲਾਂ ਸਾਡੀ ਇਹ ਉਹਨਾਂ ਨੂੰ ਭਾੜਾ ਕੱਢਦੇ ਪ੍ਰੋਟੋਕਾਲ ਹੈ ਐਮ ਪੀ ਆ ਉਹਨਾਂ ਵੀ ਸਲੂਕ ਮਾਰਦੇ ਆ ਪੁਲਿਸ ਵਾਲੇ ਇੱਕ ਵੀ ਸਲੂਕ ਆਇਆ ਨਹੀਂ ਜਿਹਦਾ ਮੈਂ ਜਵਾਬ ਨਾ ਦਿੱਤਾ ਮੈਂ ਵੀ ਵਾਪਸ ਮਾਰਦਾ ਥੈਂਕ ਯੂ ਵੈਰੀ ਮੱਚ ਇਹ ਕਲਾਮਾਂ ਨੂੰ ਸਮਝ ਰਹੇ ਨਾ ਇਹ ਸਲੂਕ ਕਰੀ ਖੜੇ ਹੁੰਦੇ ਨੇ ਮੁੰਡੇ ਅੰਕ ਕੋਲ ਅੱਖ ਅੱਖ ਵੀ ਨਹੀਂ ਮਿਲਦਾ ਜਿਵੇਂ ਕਲਾਮ ਹੋਣੇ ਕਹਿੰਦਾ ਰਾਜਿਆਂ ਵੇਲੇ ਹੁੰਦਾ ਸੀ ਪੁਲਿਸ ਦੇ ਵਿੱਚ ਵੀ ਫੋਨ ਲੈ ਕੇ ਆਉਣੇ ਸੀ ਅੱਜ ਤੋਂ 10 ਘੰਟੇ ਡਿਊਟੀ ਕਰਾਂਗੇ ਇਹਨਾਂ ਦੀ ਜੇ ਜ਼ਿਆਦਾ ਕਰ ਜ਼ਿਆਦਾ ਡਿਊਟੀ ਕਰਨੀ ਪਈ ਹੁੰਦੀ ਸੀ ਬਾਹਰਲੇ ਮੁਲਕਾਂ ਵਾਲਿਆਂ ਨੂੰ ਓਵਰ ਟਾਈਮ ਦੇ ਐਕਸਟਰਾ ਪੈਸੇ ਦੇ ਉਹਨਾਂ ਨੂੰ ਬਾਪੂ ਲੰਘੂ ਜਹਿਦਾਰ ਮਿਲਿਆ ਸਰੂਰ
मेरा पुत्र मैं बड़ी ठीक से तो 2 साल बड़ा हूँ कीता तो कटे फिर काली गल चो आई है पहले 38-40 साल बड़े ठीक से पैरियां फैलाई गए उदो 15 साल तो हूँ उदे मुंडे दे लाई जाने हूँ कहते गागन जी तो जी रविंदर विकार वाली वो आओ वो लाया करो हूँ बिच दी कहते इन्हें पुत भतीजे जे चैरी हैरी जी हुई वो लवा जा असि तो कहना पैरियां फैलाते लाते रोड पे बस वो एक पास हो गए रह गए जगारे जो कि बेचारे इस्तीफा देना पो पहला इस मामले कोई समझौता नहीं किसानी पैरा सिर करांगे 1.5 साल के बीच में कोई भी किसान है नहीं होगा जिसे कर्जे में कर्जा होगा कर्जे माफ कराएंगे कुछ कुछ बड़ा बंद करा पैसे फिर पैसे के तोड़ोगे वो लीकेज बंद करो लीक हो रहा पैसा करप्शन बंद कर दो दिल्ली पैसे के थोड़े 5 पुल बनाए हैं लेटेस्ट डिजाइन से बना ले एस्टीमेट जिन्ना बनाने से कर रहे थे वो कई 100 करोड़ का सी 350 करोड़ रुपया बच गया 350 करोड़ रुपये ना अरविंद केजरीवाल जी ने कैबिनेट की मीटिंग बुलाई उस विच फैसला किया गया कि दिल्ली के सरकारी अस्पतालों से सारी दवाइयां सारे टेस्ट सारा इलाज फ्री हुआ फ्री है जाके पता कर ले नहीं होगा पैसा सुखियो अपो खान पानी का खाड़ा जोड़ा खेती जो करवाने कणक फसल पानी देने वो जो खड पे जाती है खड पे जाती है तो अभी किसे मारोगे जे एकदम मारोगे एकदम निकल दिए ये एकदम मारोगे ऐसा निकल दे जिन्हें सिर्फ अड्डी खाड़ दे अंदर नहीं बजती वो खड बंद नहीं होती और इतने बार भी हमारी ने सचो गिरफ्तार करा लिया जेवी करा लिया पटिया खड़ा चंडीगढ़ चले 4 तारीक नू अड्डी मार दो अड्डी 4 हाँ मेरी कुछ 7-8 साल पुरानी कोई रोटी खाने की वीडियो नू स्लो मोशन करके कहते देखो भगवान तुम्हार रोटी खाना मैं कहा थोड़े बगू इतना बजरी नहीं खाता लहू तो नहीं पीता लोग का मैं आगे असल टाइप कर दिया दोस्तों सुनिए कोई गल नहीं जिन्ना मर्जी सानू बदनाम कर ले मार झूठ जिन्ना मर्जी सानू बदनाम कर ले मार झूठ दिया मारा वे सुखबीर सिंह चलो पट दे गए जो तेनू दसीए पीटीसी चैनल दी तारा वे सुखबीर सिंह अपने आप लोग जदों होण कठे पलट दे सरकारा वे सुखबीर सिंह पाला झूठे पत्ते दे नहीं तत्थो पेंदे हर जुल्म लई प्यार आवे सुखबीर सिंह पर सौ गुरु दी हर जुल्म दा हिसाब लवांगे 4 फरवरी 17 होए सुखबीर सिंह लवांगे साहब हां जी लिख लिख सुखियो दलितां ते अत्याचार करदे आ किसान बर्बाद ते नौजवान अपने पलोकां लाए जांदे आ कोई वर्ग नहीं सुखी पंजाबी पूरी दुनिया च कामयाब है पंजाब फिर ਸਾਨੂੰ ਕਾਮਯਾਬ ਹੋਣੀ ਆਪਦਾ ਕੰਮ ਵੀ ਨਹੀਂ ਚਲਾਉਣ ਦਿੰਦੇ ਨੌਕਰੀ ਲੱਗੀ ਦੇਣੀ ਸੀ ਤੇ 4 ਮੁੰਡੇ ਇਕੱਠੇ ਹੋ ਕੇ ਤੁਸੀਂ ਆਪ ਦਿੱਲੀ ਵਾਲੀ ਰੋਡ ਤੇ ਢਾਬਾ ਖੋਲ ਲਓ ਜਦੋਂ ਨੌਕਰੀ ਤਾਂ ਨਹੀਂ ਮਿਲੀ ਚਲੋ ਢਾਬਾ ਬਣ ਬਲੇ ਤੇ ਕਿਹੜਾ ਢਾਬਾ ਚਲਾਉਂਦੇ ਆ ਆ ਮੈਂ ਖੋਲ ਲਓ 10 ਦਿਨਾਂ ਬਾਅਦ ਜਦੋਂ ਕਾਰਨ ਕੋਲ ਟਰੱਕ ਨੂੰ ਖੜਨ ਲੱਗੇ ਆ ਜਾਣਗੇ ਤੇ ਪੌਂਗੇ ਸਭ ਸਾਡਾ ਹੁਣ ਮੈਂ ਕੱਲੇ ਕਿਹਨੂੰ ਤੁਸੀਂ ਸਾਡਾ ਫੜੋ ਹਰ ਗੱਲ ਦੀ ਸਾਰ ਡਰਾਈਵਰ ਦੀ ਕਮਿਸ਼ਨ ਲੈਂਦੇ ਇਹਨਾਂ ਦਾ ਇਹਨਾਂ ਦੇ ਬੱਸਾਂ ਇਹਨਾਂ ਦੀਆਂ ਢਾਬੇ ਇਹਨਾਂ ਦੇ ਇਹਨਾਂ ਦੇ ਰੇਤਾ ਬਜਰੀ ਇਹਨਾਂ ਦਾ ਹੁਣ ਤਾਂ ਫਰੈਂਡਾਂ 'ਚ ਵੀ ਸਭ ਆ ਗਿਆ ਸਮੋਸੇ 'ਚ ਵੀ ਪਾਉਂਗੇ ਕੋਲੇ ਦੇ ਭਟੂਰੀਆਂ ਦੇ ਰੋਹਣੀਆਂ ਦਾ ਭਲੋ ਕੀ ਰਹਿ ਗਿਆ ਹਾਂਜੀ 7 ਸਟਾਰ ਹੋਟਲ ਸਰਵ ਸਰ ਹੋਟਲ ਖੋਲਿਆ ਸੁਖਨਾ ਪੀਟੀਆਰ ਦੇ ਪਿਛਲੇ ਪਾਸੇ ਸੁਮੀਰ ਵੱਲ ਲੱਗੀ ਹੈ ਕਰਜ ਸੁਖ ਮਿਲਾਸ ਸੁਖ ਮਿਲਾਸ ਔਰ ਕਿੰਨਾ ਕਿਰਾਇਆ ਇੱਕ ਰਾਤ ਰਹਿਣ ਦਾ ਉੱਥੇ ਇੱਕ ਮਿਲੇ ਦਾ 5 ਲੱਖ 5 ਲੱਖ ਗਰੀਬ ਬੰਦਾ ਸੋਚ ਝੂਠ ਬੋਲ ਰਿਹਾ ਪਹਿਲਾਂ ਤਾਂ ਪਾਣੀ ਤੇ ਬਸਾਂ ਚ ਲਾਉਣ ਲਿਆ ਕੇ ਘੜੂ ਕਾਇ ਖੜਾ ਦਾ ਉੱਥੇ
12 ਕਰੋੜ ਦਾ ਅਮਰੀਕਾ ਚ ਲੈਂਦਾ ਮੈਂ ਕਿਹਾ ਹਜਾ 12,000 ਰੁਪਏ ਚ ਭੋਲਾ ਮਿਸਤਰੀ ਲੁਕਣ ਉਹ ਗਿਆ ਬਣਾ ਦਿੰਦਾ ਉਹਦੇ ਥੱਲੇ ਲੱਕਾ ਲਾ ਕੇ ਮੱਛੀਆਂ ਨੂੰ ਤਾਰ ਚ ਮਾਰੋਗੇ ਥੱਲੇ ਹੀ ਨਹੀਂ ਹੋ ਮੈਨੂੰ ਪੱਤਰਕਾਰਾਂ ਨੇ ਮੈਨੂੰ ਪੁੱਛਿਆ ਕਹਿੰਦੇ ਤੂੰ ਆਮ ਆਦਮੀ ਪਾਰਟੀ ਕਿੰਨੀਆਂ ਕਿੰਨੀਆਂ ਸੀਟਾਂ ਜਿੱਤੂਗੀ ਪੰਜਾਬ ਚ ਮੈਂ ਕਿਹਾ ਜੀ ਨਹੀਂ ਤੋਂ ਪਹਿਲਾਂ ਕਿਵੇਂ ਦੱਸ ਦੀ ਕਿਹੜੇ ਕਿਹੜੇ ਦੱਸ ਨਿਕਲ ਗਏ ਜੋਸ਼ੀ ਵਰਗੇ ਛੋਟੇ ਛੋਟੇ ਗੇਂਦੇ ਦੇ ਬੂਟੇ ਕਿਉਂਕਿ ਹਨੇਰੀ ਉਹ ਹੈ ਜਿਹੜੀ ਵੱਡਿਆਂ ਨੂੰ ਸਿੱਟਣ ਆਈ ਹੈ ਛੋਟੇ ਨੂੰ ਫਿਰ ਚੱਕਣ ਆਈ ਹੈ ਸਮੀਰੋ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕਦਰਾਂ ਦਾ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫਰਾਂ ਦਾ ਨਕਸ਼ੇ ਬਣਾ ਕੇ ਚੱਲੇ ਆ ਬਲੂਪ੍ਰਿੰਟ ਤਿਆਰ ਹੈ ਵਪਾਰ ਨੂੰ ਕਿਵੇਂ ਬਚਾਉਣਾ ਹੈ ਤਿਆਰ ਹੈ ਅਮਨ ਦੀ ਗੋਇੰਦਗੜ੍ਹ ਖਤਮ ਕਰਤੀ ਰਾਜਪੁਰਾ ਟਾਊਨ ਖਤਮ ਕਰਤਾ ਵਪਾਰ ਚ ਸਾਰਾ ਬਟਾਲਾ ਲੁਧਿਆਣਾ ਹੌਜਰੀ ਸਭ ਖਤਮ ਦਿੱਲੀ ਦੇ ਵਿੱਚ MLA ਸਾਹਿਬ ਨੇ ਦੱਸਿਆ ਔਰ ਇਹ ਦੇਖੋ ਦਿੱਲੀ ਦੇ ਵਿੱਚ 12.5% ਤੋਂ ਵੈਟ ਘਟਾ ਕੇ 5% ਕਰਤਾ ਉਹਦੇ ਬਾਵਜੂਦ ਹਜ਼ਾਰ ਕਰੋੜ ਰੁਪਇਆ ਕਲੈਕਸ਼ਨ ਵੱਧ ਗਈ 2,000 ਕਰੋੜ ਸੋ ਵਪਾਰੀ ਕਹਿੰਦਾ ਮੈਨੂੰ ਮਾਹੌਲ ਦੇ ਦਿਓ ਬਸ ਮੈਨੂੰ ਤੰਗ ਲੱਗ ਰਿਹਾ ਬਸ ਮੈਨੂੰ ਪੁਲਿਸ ਲੱਗ ਰਿਹਾ ਆਵੇ ਇੰਸਪੈਕਟਰ ਨਵੇਂ ਕੋਲ ਆ ਕੇ ਬੈਠੇ ਉਹ ਬੰਦ ਕਰਤਾ ਕੰਮ ਕਰੋ ਜੇ ਕੰਮ ਕਰੋਗੇ ਜੇ ਫੈਕਟਰੀ ਆਉਣਗੀਆਂ ਤਾਂ ਕੰਮ ਤੇ ਲੱਗਾਂਗੇ ਇਹ ਖਾ ਗਏ ਸਾਰਾ ਕੁਛ ਸੋ ਇੰਡਸਟਰੀਅਲ ਪਾਲਿਸੀ ਰੈਡੀ ਹੈ ਐਜੂਕੇਸ਼ਨਲ ਪਾਲਿਸੀ ਰੈਡੀ ਹੈ ਐਗਰੀਕਲਚਰ ਪਾਲਿਸੀ ਰੈਡੀ ਹੈ ਸਾਰਾ ਕੁਛ ਇਕਨੋਮਿਕ ਪਾਲਿਸੀ ਰੈਡੀ ਹੈ ਕਿਵੇਂ ਪੰਜਾਬ ਨੂੰ ਦੁਬਾਰੇ ਹਾਸਾ ਖੇਡਦਾ ਪੰਜਾਬ ਬਣਾਉਣਾ ਇਹ ਨਾ ਸਮਝੋ ਐਕਸਪੀਰੀਅੰਸ ਨਹੀਂ ਸਾਡੇ ਕੋਲ ਬੜੇ ਕਹਿੰਦੇ ਕਹਾਉਂਦੇ ਇਕਨੋਮਿਸਟ ਨੇ ਡਾਕਟਰ ਨੇ ਬ੍ਰਿਗੇਡੀਅਰ ਨੇ ਪੱਤਰਕਾਰ ਨੇ ਹਰ ਵਰਗ ਦਾ ਬੰਦਾ ਸਾਡੇ ਕੋਲ ਇਹ ਕਹਿੰਦੇ ਉਹ ਕੈਪਟਨ ਅਮਰਿੰਦਰ ਸਿੰਘ ਕੀ ਕਹਿੰਦਾ ਆਮ ਆਦਮੀ ਪਾਰਟੀ ਨੂੰ ਤਜਰਬੇ ਨਹੀਂ ਹੈਗਾ ਨਗਰ ਲੋਕ ਦੁਖੀ ਤਜਰਬੇ ਕਰਨਾ ਤੋਂ ਨੇ ਰਾਣੀ ਨੂੰ ਤਾਂ ਬੜਾ ਤਜਰਬਾ ਸੀ ਉਹ ਕੋਲ ਹਰ ਗਈ ਸ਼ੀਲਾ ਦੀਕਸ਼ਿਤ ਕੋਲ ਬੜਾ ਤਜਰਬਾ ਸੀ ਪੀੜ ਸਿੰਘ ਕੋਲ ਬਹੁਤ ਤਜਰਬਾ ਸੀ ਲੋਕ ਤਾਂ ਨਵਾਂ ਤਜਰਬਾ ਕਰਨ ਨੂੰ ਫਿਰਦੇ ਯਾਰ ਸਮਝ ਹੀ ਨਹੀਂ ਆਉਂਦੀ ਇਹਨਾਂ ਨੂੰ ਕੀ ਹੋਈ ਜਾਂਦਾ ਪਿਛਲੇ ਇੱਕ ਮਹੀਨੇ ਦੀਆਂ ਕੱਢ ਲਓ ਤੁਸੀਂ ਅਖਬਾਰਾਂ ਬਾਦਲ ਦਾ ਬਿਆਨ ਆਇਆ ਕੋਈ ਕੈਪਟਨ ਦੇ ਖਿਲਾਫ ਕੈਪਟਨ ਦਾ ਬਾਦਲ ਦੇ ਖਿਲਾਫ ਦੋਨਾਂ ਦੇ ਹੋ ਗਿਆ ਸਾਂਝੇ ਪ੍ਰੈਸ ਰੂਮ ਦੇ ਹੋਣੇ ਮਿਲਦਾ ਆਮ ਆਦਮੀ ਪਾਰਟੀ ਕੇਜਰੀਵਾਲ ਭਗਵੰਤ ਮਾਨ ਆਮ ਆਦਮੀ ਪਾਰਟੀ ਕੇਜਰੀਵਾਲ ਭਗਵੰਤ ਮਾਨ ਭਾਸ਼ਣ ਦਿੰਦੇ ਆ ਤੁਹਾਡੇ 40 ਮਿੰਟ 30 ਮਿੰਟ ਸਾਡੇ ਤੇ ਬੋਲੀ ਜਾਣਗੇ ਜਦੋਂ ਇਹਨਾਂ ਮੀਟਿੰਗ ਨੂੰ ਕਹਿੰਦੇ ਨੇ ਆਮ ਆਦਮੀ ਪਾਰਟੀ ਦਾ ਕੋਈ ਵਜੂਦ ਨਹੀਂ ਕਿਸੇ ਦੇ ਵਜੂਦ ਹੀ ਨਾ ਕੋਲੇ ਨਾ ਸਾਡੇ ਤੁਸੀਂ ਹਾਂ ਅੰਦਰੋਂ ਪਤਾ ਨਹੀਂ ਹਾਂ 30 ਮਿੰਟ ਆਮ ਆਦਮੀ ਪਾਰਟੀ ਵਾਲੇ 2-2 ਮਿੰਟ ਜਗਾ ਰਹੇ ਉਸ ਵੀਰ ਤਾਂ ਮੈਂ ਨਾ ਵੀ ਲੈਣ ਹੋ ਜਾਂਦਾ ਟੋਪੀ ਵਾਲੇ ਕਹਿਣ ਲੱਗ ਗਿਆ ਮੈਂ ਕਿਹਾ ਟੋਪੀ ਵਾਲੇ ਹਰ ਟੋਪੀ ਵਾਲੇ ਕਿੱਲਾਂ ਜਿੱਥੇ ਕੱਟੇਗੇ ਕੱਟੇਗੇ ਕੰਪਿਊਟਰ ਨਾ ਬਣਾ ਕਰ
ਦੇਖ ਗਾਲੀ ਦਾ ਇੱਥੇ ਆਇਆ ਕਹਿੰਦੇ ਉਂਗਲਾ ਉਂਗਲਾ ਪਾ ਲਓ ਜਾਂ ਇੱਧਰ ਟਲ ਜਾਓ ਲਓ ਫਿਰ ਕਿੱਕਲੀ ਸੁਣਾ ਦਿੰਦੇ ਹਾਂ ਦੋ ਸੁਣਾ ਦੋ ਲੇਕਿਨ ਜਲਾਲਾਬਾਦ ਵਾਲੇ ਵੀ ਤਿਆਰ ਹੈ ਕਹਿੰਦੇ ਕਿ ਮੋਟਰਸਾਈਕਲ ਵੰਡੂ ਸੁਖਬੀਰ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਮੋਟਰਸਾਈਕਲ ਵੰਡੂ ਮੈਂ ਕਿਹਾ ਲੈ ਲਿਓ ਲੈ ਕੇ ਮੋਟਰਸਾਈਕਲ ਮੇਰੀ ਗੱਡੀ ਮੁੜ ਲਾ ਲਿਓ ਚੱਲਾਂਗੇ ਕਾਫਲੇ ਗਰੁੱਪ ਦੇ ਕਾਲ ਜਾਂਦਾ ਬਾਜੋ ਮੈਂ ਅੱਜ ਆਇਆ ਮੁੰਡੇ ਲੈ ਕੇ ਤੇਲ ਵੀ ਇਹਦਾ ਪੁਆਇੰਟ ਫਿਰ ਕਿਹੜੀ ਕਿੱਕਲੀ ਗਾਊਗੀ ਕਿੱਕਲੀ ਕਲੀਰ ਦੀ ਮੋਟਰਸਾਈਕਲ ਸੁਖਬੀਰ ਦੀ ਤੇਲ ਮੇਰੇ ਭਾਈ ਦਾ ਸਾਡੇ ਤੋਂ ਬਵਾਈ ਦਾ ਪਵਾ ਕੇ ਸਭ ਤੋਂ ਤੇਲ ਮਾਨ ਦੀ ਗੱਡੀ ਮੁੜੇ ਚਾਹੀਦਾ ਹਾਂ ਥੋੜੀ ਚਾਹੀਦਾ ਸਾਡਾ ਦਿਲ ਕਮਰਾ ਹੀਗਾ ਕੱਲਾ ਘਰ ਘਰ ਵੇ ਤੇ ਆਪਾਂ ਗਏ ਲੜਵੇ 4 ਫਰਵਰੀ ਨੂੰ ਪੰਜਾਬ ਦੇ ਲੋਕ ਇੱਕ ਨਵਾਂ ਇਤਿਹਾਸ ਬਣਾਉਣਗੇ ਵੀ ਮੈਨੂੰ ਸੁਪਨਾ ਆਇਆ ਸੀ ਸੁੱਖੇ ਆਪਾਂ ਨੂੰ ਹਰਾਉਣਗੇ ਮੈਂ ਇਹੀ ਗੱਲ ਕਹਿਣਾ ਆਪਣਾ ਚੋਣ ਨਿਸ਼ਾਨੀ ਬਹੁਤ ਵਧੀਆ ਹੈ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਮਾਮਾ ਭੈਣ ਨੂੰ ਦੱਸਣ ਦਾ ਬਿਲਕੁਲ ਲੋੜ ਨਹੀਂ ਇਹਦਾ ਤੜਕੇ ਤੜਕੇ ਨਹੀਂ ਰੋਟੀ ਭਾਲ ਲੈਂਦੇ ਨੇ 5 ਵਜੇ ਵੀ ਕਿੱਥੇ ਹੀ ਪਿਆ ਤੁਸੀਂ ਬਹੁਤੇ ਖੁਸ਼ ਨਾ ਹੋ ਇਹ ਦਾਰੂ ਦੂਰੂ ਪੀ ਕੇ ਜਾਂ ਐਨੀ ਮੈਨੂੰ ਭਾਲ ਲੈਂਦੀਆਂ ਨੇ ਆਪੇ ਨਹੀਂ ਕੰਮ ਹੁੰਦਾ ਉਹ ਇਸ ਚੜ੍ਹ ਨਾਲ ਪਹਿਲਾਂ ਤਾਂ ਸਿਰਫ ਦੁਕਾਨ ਦਾ ਮਕਾਨ ਸਾਫ਼ ਕਰਦੇ ਸੀ ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਇਸ ਚੜ੍ਹ ਨਾਲ ਪੰਜਾਬ ਤੇ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਵੇ ਇਹਨਾਂ ਦੀ ਸਰਕਾਰ ਦੇ ਵਿੱਚ 95 ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਗਈ 95 ਵਾਰ ਇੱਕ ਬੰਦਾ ਨਹੀਂ ਫੜਿਆ ਗਿਆ ਬਰਗਾੜੀ ਦੇ ਵਿੱਚ ਹੋਇਆ ਜਗ੍ਹਾ ਜਗ੍ਹਾ ਤੇ ਹੋ ਰਿਹਾ ਇੱਕ ਸਿੰਗਲ ਬੰਦਾ ਸਾਡਾ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਾਨਵਤਾ ਦਾ ਗ੍ਰੰਥ ਹੈ ਇਕੱਲੇ ਸਿੱਖ ਕਿਸੇ ਇੱਕ ਧਰਮ ਦਾ ਨਹੀਂ ਹੈਗਾ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਬਾਣੀ ਕਹਿੰਦੀ ਹੈ ਪਵਨ ਗੁਰੂ ਪਾਣੀ ਪਿਤਾ ਮੇਰ ਮਾਤਾ ਧਰਤ ਮਹਾਤਰ ਉਹ ਹਵਾ ਨੂੰ ਅਸੀਂ ਸਾਡੇ ਗੁਰੂਆਂ ਨੇ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਾ ਧਰਤੀ ਨੂੰ ਮਾਤਾ ਦਾ ਦਰਜਾ ਇਹਨਾਂ ਨੇ ਸਾਰਾ ਕੁਛ ਕੰਦਰਾ ਕਰਤਾ ਹੈ ਸਭ ਕੁਛ ਆਮ ਆਦਮੀ ਪਾਰਟੀ ਵੱਲੋਂ ਅਸੀਂ ਗਾਰੰਟੀ ਦਿੰਦੇ ਸਰਕਾਰ ਬਣ ਲੈਣ ਦੋ ਸਭ ਤੋਂ ਪਹਿਲਾਂ ਕੰਮ ਇਹ ਹੋਊਗਾ ਜਿਨ੍ਹਾਂ ਨੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕੀਤੀ ਹੈ ਅਸੀਂ ਸਜ਼ਾ ਦੇਵਾਂਗੇ ਉਹਨਾਂ ਦੀ ਪੀੜ੍ਹੀ ਦੀ ਰੂਹ ਕਰ ਹੋਊਗੀ ਅੱਗੇ ਤੋਂ ਸੋਚਣਾ